जो तो प्रेम खेलन का चाहो सिर तर तली गली मेरी आओ इत मार्ग पैर त्रीजे सिर दीजे काना कीजे ਜਨਮ ਤਾਰ ਕੇ ਪਾਪੀ ਕਈ ਤਾਰੇ ਸੀ ਤੀਖ ਮਜੇ ਫਕਰਾਂ ਵਾਲੇ ਸ਼ੰਕੇ ਨਵਾਰੇ ਸੀ ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ ਤੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ ਕਵੀਆਂ ਦੀ ਨਮਸਕਾਰ ਹੈ ਰੋਟੀ ਵਿੱਚ ਉਮਰਦੇ ਛੋਟੀ ਵਿੱਚ ਉਮਰ ਦੇ ਜਨਤਾ ਹਾਣੀ ਵੱਲ ਲੜੀਆਂ ਤੂੰ ਤੀਰਾਂ ਦੇ ਨਾਲ ਤਾਰ ਦੇਵਾ ਭੰਡੀਆਂ ਸੀ ਘੜੀਆਂ ਤੂੰ ਗੱਲਾਂ ਦੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ ਵਾਰ ਕੇ ਬਾਪੂ ਮਾਣ ਤੋੜੇ ਹੰਕਾਰ ਦੇ ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ ਦੇਸ਼ ਦੀ ਰਾਖੀ ਕੀਤੀ ਪੁੱਤਰੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ ਅੱਖਾਂ ਨਾਲ ਵੇਖ ਜੜੇ ਨਾ ਮਾੜੇ ਦੀ ਹਾਨੀ ਨੂੰ ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ ਕਵੀਆਂ ਦੀ ਨਮਸਕਾਰ ਹੈ ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ ਪਾਈ ਵਿੱਚ ਸ਼ਕਤੀ ਪਿਉਣ ਬਾਣੀ ਦੀ ਲਾ ਕੇ ਤੇ ਪਹਿਲਾ ਸਿਰ ਕੱਟ ਲੈ ਫੇਰ ਧਰਤੇ ਟਕਾ ਕੇ ਤੇ ਲਾ ਕੇ ਇੱਕ ਤਾਰ ਪਲਾਤਾ ਹਰ ਇੱਕ ਪੁਰਾਨੀ ਨੂੰ ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ ਕਵੀਆਂ ਦੀ ਨਮਸਕਾਰ ਹੈ ਨਗਾਰੇ ਸਿੰਘ ਘੋੜਿਆਂ ਤੇ ਚੜਦੇ ਰਹੇ ਕਰਕੇ ਰਿਆਲੀ ਰਾਣੇ ਰਾਂਦੇ ਵਿੱਚ ਲੜਦੇ ਰਹੇ ਰਾਜੇ ਕਈ ਧੀ ਫੰਚੰਦੇ ਸ਼ਾਨਾ ਤੋਂ ਮਰਦੇ ਰਹੇ ਆਏ ਕਈ ਜਾਤ ਚੜ ਕੇ ਜਾਂਦੇ ਰਹੇ ਹਾਰ ਕੇ ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਮਾਰ ਕੇ ਵਾਰੇ ਸੀ ਚਾਰ ਵੰਸ ਤੋਂ ਜਿਹੜੀਆਂ ਤਕਲੀਫਾਂ ਦਾ
ਦਾਨੀ ਨੂੰ ਸ਼ਹਿਰਾਂ ਦੀ ਨਮਸਕਾਰ ਹੈ, ਪੁੱਤਰਾਂ ਦੇ ਦਾਨੀ ਨੂੰ ਕਵੀਆਂ ਦੀ ਨਮਸਕਾਰ ਹੈ। ਕਬਜ਼ਾ ਰਹੇ ਮੇਰਾ, ਅਸੀਂ ਆਪਣਾ ਕਬਜ਼ਾ ਨਹੀਂ ਛੱਡਦੇ।
ਗੁਰੂ ਦੇ ਅੱਗੇ ਸਭ ਅਰਪਣ ਕਰਨਾ ਪੈਂਦਾ। ਮਹਾਰਾਜ ਨੇ ਤਾਂ ਸਾਰਾ ਸਰਬੰਸ ਅਰਪਣ ਕਰਕੇ ਸਿੱਖੀ ਦਿੱਤੀ ਸਾਨੂੰ, ਤਾਂ ਸਿੱਖੀ ਤੋਂ ਦੂਰ ਦੇ ਜਾਂਦੇ, ਸਿੱਖੀ ਦੇ ਲਾਗੇ ਨਹੀਂ ਆਉਂਦੇ। ਭਾਗਾਂ ਵਾਲੇ ਹੋ ਸੱਚੀ ਸਮਰਾਜੀ ਸਿੱਧਣ ਉਹ ਹੀ ਆ ਵੀ ਉਹਨੇ ਸੱਚੇ ਪੁੱਤਰ ਬਣ ਕੇ ਅੰਮ੍ਰਿਤ ਛਕ ਕੇ ਤਾਰ ਪਰ ਤਿਆਰ ਹੋ ਕੇ ਗੁਰੂ ਦੀ ਖੁਸ਼ੀਆਂ ਪ੍ਰਾਪਤ ਕਰੀਏ। ਆਓ ਇੱਕ ਛੰਦ ਹੋਰ ਲਾਉਣਾ ਹੈ। ਬਾਜਾਂ ਵਾਲੇ ਪਾਤਸ਼ਾਹ ਦੇ ਵੱਡੇ ਹਰਜੰਦ ਨੇ ਜਦੋਂ ਵੇਖਿਆ ਭਾਈ ਸਾਹਿਬ ਭਾਈ ਹਿੰਮਤ ਸਿੰਘ ਨੂੰ ਪੰਜਾਂ ਸਿੰਘਾਂ ਦੇ ਨਾਲ ਕਿਲੇ ਤੋਂ ਬਾਹਰ ਨਿਕਲਿਆ ਤੇ ਐਸਾ ਤੂਫਾਨ ਲਿਆਂਦਾ, ਆਪ ਤੋਂ ਕਈ ਗੁਣਾ ਜ਼ਿਆਦਾ ਮਾਰ ਕੇ ਸਿੰਘ ਸ਼ਹੀਦ ਹੋ ਗਏ। ਬਾਬਾ ਜੀ ਉੱਠੇ, ਪਿਤਾ ਜੀ ਕੋਲ ਗਏ, ਮਹਾਰਾਜ ਜੀ ਆਗਿਆ ਬਖਸ਼ੋ, ਮੇਰਾ ਵੀ ਮਨ ਕਰਦਾ ਹੈ ਇਹਨਾਂ ਮੁਗਲਾਂ ਦੀ ਫੌਜ ਦੇ ਵਿੱਚ ਜਿਹੜਾ ਭਾਜੜ ਪਾਇਓ ਖਾਵਾਂ, ਜੋ ਤੁਸੀਂ ਵਚਨ ਕਹੇ ਆ ਸਭਾ ਨਾਲ ਸਿਰ ਇੱਕ ਲੜਾਓ। ਤਵੀ ਗੋਬਿੰਦ ਸਿੰਘ ਨਾਮ ਕਹਾਉ ਕੋ ਵਾਰ ਇੱਥੇ ਗੁਰੇ ਹੋਣਾ। ਬੜਾ ਅਨੋਖਾ ਇਤਿਹਾਸ ਹੈ ਮਹਾਰਾਜ ਦਾ, ਇੱਕ ਪਾਸੇ 40 ਸਿੰਘ ਇੱਕ ਪਾਸੇ ਲੱਖਾਂ ਦੀ ਫੌਜ, ਪਰ ਮਹਾਰਾਜ ਦੇ ਉਹਨਾਂ 40 ਸ਼ੇਰਾਂ ਨੇ ਭੁੱਖਿਆਂ ਨੇ 8 ਮਹੀਨੇ ਦੀਆਂ ਭੁੱਖਾਂ ਕੱਟੀਆਂ, ਠੰਡ ਵਿੱਚ ਰਹੇ, ਕੋਈ ਖਾਣ ਨੂੰ ਨਹੀਂ ਗਾ, ਪਰ ਲੇਕਿਨ ਉਹਨਾਂ ਦੇ ਹੌਸਲੇ ਬੁਲੰਦ ਵੇਖੋ। ਜਿਹੜਾ ਪਹਿਰੇ ਦਾ ਖਲੋਤਾ ਨਾ ਕਹਿੰਦਾ ਮਹਾਰਾਜ ਨੂੰ ਆਗਿਆ ਦਿਓ ਨਾ, ਮੈਂ ਇਕੱਲਾ ਹੀ ਜਾ ਕੇ ਇਹਨਾਂ ਦੇ ਸ਼ਗੇ ਛੁਡਾ ਕੇ ਆਵਾਂ। ਬਾਜਾਂ ਵਾਲੇ ਪਾਤਸ਼ਾਹ ਨੂੰ ਕਹਿੰਦਾ ਹੁਣੇ ਪੜ੍ਹ ਕੇ ਅਸੀਂ ਛੁਡਾ ਕੇ ਦਵਾਂ ਤਰ੍ਹਾਂ ਤੈਨੂੰ। ਮੇਰੇ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਦੇ ਸ਼ਗੇ ਬੜੀਆਂ ਵੱਡੀਆਂ ਤਾਕਤਾਂ ਸਨ, ਪਰ ਉਹਨਾਂ ਵਿਖਾਈਆਂ ਨਹੀਂ ਆ, ਉਹਨਾਂ ਨੇ ਆਪਣੇ ਵਾਅਦੇ ਨਾਲ ਮੁਕਾਬਲਾ ਕੀਤਾ। ਆਹ ਛੰਦ ਹੈ ਬਾਜਾਂ ਵਾਲੇ ਦਾ, ਸ਼ੇਰ ਬਹਾਦਰ ਮਹਾਨ ਯੋਧਾ ਬਾਬਾ ਜੀਤ ਸਿੰਘ ਚੜ੍ਹਦੀ ਜਵਾਨੀ ਮੁਸ਼ ਮੁੜਦੀ ਮਹਾਰਾਜ ਤੋਂ ਲੈ ਕੇ ਆ ਗਿਆ, ਜਿਵੇਂ ਜਾਂਦਾ ਰਣ ਤੱਤੇ ਦੇ ਵਿੱਚ ਜਿਵੇਂ ਭਾਜੜ ਪਾਉਂਦਾ ਹੈ, ਜਿਵੇਂ ਉੱਥੇ ਵੈਰੀਆਂ ਦੇ ਆਹੂ ਲਾਉਂਦਾ ਹੈ, ਸੁਨਿਓ ਪਿਆਰ ਦੇ ਨਾਲ ਇਹ ਸ਼ੰਦ ਆ ਕੇ ਸਮਾਪਤੀ ਕੰਮ ਸਰਨ ਕਰੀ। ਦੀਨ ਦਰਦ ਦੁੱਖ ਭੰਜਣਾ ਘਟ ਘਟ ਨਾਥ ਅਨਾਥ ਸਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਸ਼ੇਰ ਕਿਲੇ ਚੋਂ ਨਿਕਲਿਆ ਹਾਂ ਨਿਕਲਿਆ ਜੋ ਤੀਰ ਕਮਾਨੋ, ਵੱਡੇ ਹਾਕੀ ਖਾਣੇ ਮਾਰੇਗਾ ਜਾਨੋ। ਮਾਰੇ ਸੂਰਮਾ ਹਾਂ ਸੂਰਮਾ ਗੁੱਸੇ ਵਿੱਚ
ਕਈ ਫਣੀਆਂ ਰੇ ਨਾਗ ਸਿਹਾਂ ਨਾਰਜਨ ਪੱਥਿਆਂ ਵਿੱਚ ਕੀਲੇ ਵੇਂਦੇ ਹੋਣੀ ਨਾਲ ਸਿਹਾਂ ਮਚਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।